वाहेगुरु जी की फतेह जी। लिया उरे लाइट लिया भीरे, बस छड़ दे लाइट भी छड़ दो, तुसी करो काम बता, उधरों देखो सामने वाला काम। हाँ जी, इस वक्त जी असी अपना फर्ज सेवा सोसाइटी तो लाइव हाँ जी। मीह का मौसम आ जी, पर असी बड़े प्यार नाल एक छत पाई सीगी जी, बड़े प्यार नाल संगत साढ़े ते मेहरबान सीगी, संगत ने सानू ये शैड दवाया सी। पर जिहड़े हवा का एडा वड्डा बुल्ला कह सकते हैं, हवा इन्नी तेज़ आई तो जिहड़ी साढ़े घर की छत आ उहनू हवा ने चक के कणक दे विच सट्टा जी। जिस घर दे विच असी रहण लई इन्ने शौक दे नाल असी घर नू बना रहे हाँ, जिते इन अरदसा बेनती करके असं यह चीज़ा कट्ठिया करते हैं भी सच्चे पातशाह देखो कित होर चादर तो नहीं उपर हैगी सिर च बजे आके है ने देखो मड़ जा। बाकी जोड़ा ये शैड आ ना जी, एक एक पैसा एक एक रुपया दसवंध का कट्ठा करके संगत ने सानू कोई 50,000 का कोई 70,000 का इदा ये चीज़ा सानू दवाइया से जी। इस घर के उपर असी शैड पाया से अज ही पा लगे से, बस बिजली ना होने करके जनरेटर करते करते बस जोड़ा मिस्त्री से उन्होंने अज कम हो गया कोई तो रदे लाने रह गए तो नट कसे हुए से, पर फिर भी इन्नी तेज़ हवा आई जी साड़ी, जोड़ा घर का शैड आ सारा चक के कणक च सट्टा जी। बाकी तुहानू असी अंदरों भी दिखाने हैं। बाकी चलो ये कह सकते हैं भी कोई नुकसान होने बच गया, किसी के सट पेट नहीं बजी, घर का जोड़ा अंदरों जोड़े लोहे दे एंगल सीगे जी, इतों सारे का सारा ही हवा इन्नी तेज़ आई जी। देखो उन्हें सारे का सारा ही जोड़े रदे लगे हुए सी सारे का सारा पटता जी, पर थोड़ा जहा मन दुखी होंगे भी क्योंकि दसवंध लग्या वा जी, इतने किसी इंसान दी भावनावां लगिया हुई ने, इतने हो सकता इतने अंदर असी बैठे होंगे ज अंदर नौजवान जिहड़े मंदबुद्धि बेसहारे पए होंगे, हो सकता उन्हां दे सिर च यह बजदी। असी तो यही कहांगे भी जो परमात्मा करदा चंगा ही करदा, पर फिर भी कितें ना कितें जिहड़ी कुदरत आ साढ़े ते यह कह सकते हैं दयाल नहीं सीगी, नाराज़ सीगी साढ़े तो कुज कुदरत जिन्हें साडा यह शैड, क्योंकि अज ही पाउण लगे सी इहने कल कंप्लीट होना सी, पर जेकर एक दिन होर हवा रुक जाती हो सकता। हरिंदरा वो जनरेटर तो कपड़ा उतर गया, वह पाओ उपर, तुसीं देख सकते हो जी असी इन्हां हालातों के समय में बतीत कर रहे हैं हस के बड़ी चढ़ती कला दे विच। एक असी इधर घर बनाउणा स्टार्ट किया भी जिहड़े नवें मरीज लैके आवांगे उन्हां नूं इत्थे रखिया करांगे जी, तां जो 10-15 दिन ठीक करके फिर उन्होंने उधर नवें घर के शिफ्ट करांगे। असीं तुहानूं अंदरों भी घर दिखावांगे, पर तुहानूं साडा मकसद यही सीगा भी सारी संगत को दिखाइए, क्योंकि सानू दुख यह लगता थोड़ा जा कि भी इतने दसवंध की जी जे दसवंध के पैसे ने लगे हुए थे जी, क्योंकि विदेशों के बड़े भैन भरा इन्नी किरत कमाई है ना मेहनत करते हैं तो उत्थों फिर सानू ये चीज़ा दवाते हैं, तो फिर कुदरत ने यह कहर करता तो दुख थोड़ा जा लगता भी कुदरत इदा क्यों है ना, क्योंकि असी सच्चाई के रास्ते पर चले हुए हाँ। तो मीह बहुत ज़्यादा आ गया जी उपरों सारे का सारा, पर असी अरदास यही करते हैं अकाल पुरख वाहिगुरु अगे खुश सा, असी तां भी किसी इंसान का नुकसान नहीं होया है, क्योंकि असी अंदर भी खड़े रहने होंने अंदर भी बैठे रहने होंने, पर जेकर अंदरों साडे उपर डिग जाता तो इस चीज़ का जोड़ा खमियाजा कह सकते हैं सारी जिंदगी लिए सानू पछताना पै सकता सीगा। पर अकाल पुरख वाहिगुरु कृपा करूँ, चलो कुछ चादर खराब हो 10-20,000 का नुकसान होना कोई गल नहीं, फिर अकाल पुरख वाहिगुरु के घर कुछ नहीं घटता, सारा कुछ पूरा हो जूगा जी। पर कितना कित थोड़ी जिक यह हों भी बाकी असं तुम्हें दिखा रहे हैं तो अंदरों भी साडा जोड़ा घर आई सिंह उधरों गेट खोलो मैं उधर की एंट्री करता, कितना कित जो साडा घर आर घर दिखाने जी। असी ये जोड़ा शैड आ ना जी, एक करीब करीब 1-1.5 लाख रुपये का यह बनया सीगा जी, सारा बिचे लोहे दियाँ ये पा के जी सारा कुछ 1-1.5 लाख रुपये का लग्या सीगा, पर फिर भी 10-20,000-30,000 का कुछ तो ये खराब हो ही है जी। सिंह गेट खोलणगे जी, बाकी जेकर ये नीचे कोई नौजवान होंगे तो रात को नुकसान इन्ना बड़ा होना सीगा वो तुसी सारे समझदार हो। खोली भीरे गेट, लो जी ये साडा स्वर्ग आ साडे लई जी जिदे विच असी रहने आ, पर ये नीचे भी साडे कोले शैड आ, ये बहुत वधिया शैड पिया वा, वो गुरमीत सिंह पिया सारे वीर
रेस्ट कर रहे हैं, मदन लाल सारे वीर अपना जिहड़ा जीवन वह वधिया बतीत कर रहे हैं। गेट खोलो, जिहड़ा वधिया जीवन बतीत कर रहे हैं, ये किसी ना किसी वेले किसी ना किसी सड़कों तो किसी ना किसी घर चों बाड़िया चों जख्मों तो खाधे जा रहे, कीड़ियों तो खाधे जा रहे वो नौजवान ने जिन्होंने किसी टाइम समाज ने बदकार दिता सीगा, पर वो अकाल पुरख वाहिगुरु ने साडी ड्यूटी ला के सानू एक घर बना के देते, सारे संगत के साथ ना ते असी सेवा करन लग गए। बाकी मीह जदों आउंदा तुसी यकीन मन्नियो हाँ जी नहीं नहीं आ नहीं उड़दियां हैगियां, बाकी कितना कितने थोड़ा डर जरूर लगता मीह तो भी जिहड़ा मीह आ ये तुसी देख लो उत्थों जिहड़े खड्डे ने जी वो सारे दे सारे पट्टते खड्डे सारे दे सारे पट्टते पट के जिहड़ा पिछे खेत आ जी ਉਹਦੇ ਵਿੱਚ ਇਹ ਸੱਟਤਾ ਸਾਰੇ ਦਾ ਸਾਰਾ। ਬਾਕੀ ਹੁਣ ਗੁਰੂ ਸਾਹਿਬ ਕਿਰਪਾ ਕਰਨਗੇ ਕਿਸੇ ਵੇਲੇ ਇੱਥੇ ਲੈਂਟਰ ਵੀ ਪੈ ਜਾਣਾ ਜੀ, ਸਾਨੂੰ ਯਕੀਨ ਆ ਪੂਰੀ ਇਸ ਅਕਾਲ ਪੁਰਖ ਵਾਹਿਗੁਰੂ 'ਤੇ ਵੀ ਉਹ ਸਾਡੀ ਬਾਂਹ ਜ਼ਰੂਰ ਫੜੂਗਾ ਅਕਾਲ ਪੁਰਖ ਵਾਹਿਗੁਰੂ। ਇਸ ਜਗ੍ਹਾ ਦੇ ਉੱਪਰ ਬਿਲਕੁਲ ਖੇਤ ਹੁੰਦੇ ਸੀਗੇ ਜੀ, ਬਿਲਕੁਲ ਖੇਤ ਹੁੰਦੇ ਸੀ, ਮੋਟਰ ਵਾਲਾ ਕੋਠਾ ਹੁੰਦਾ ਸੀ ਜਿੱਥੋਂ ਇਹ ਸੰਸਥਾ ਦੀ ਸ਼ੁਰੂਆਤ ਹੋਈ ਆ ਆਪਣਾ ਫਰਜ਼ ਸੇਵਾ ਸੁਸਾਇਟੀ। ਸਾਡੀ ਬੇਨਤੀ ਆ ਸਾਰੇ ਭੈਣ ਭਰਾਵਾਂ ਅੱਗੇ ਵੀ ਤੁਸੀਂ ਇੱਕ ਅਰਦਾਸ ਬੇਨਤੀ ਸਾਡੇ ਲਈ ਜ਼ਰੂਰ ਕਰਨੀ ਆ ਤਾਂ ਜੋ ਅਸੀਂ ਜਿਹੜੀ ਇਹ ਸੇਵਾ ਉਹਨੂੰ ਤਨ ਦੇਹੀ ਨਾਲ ਸੱਚਾਈ ਨਾਲ ਨਿਭਾ ਸਕੀਏ। ਸਾਡੇ ਲਈ ਅਰਦਾਸ ਬੇਨਤੀ ਜ਼ਰੂਰ ਕਰਿਓ ਵੀ ਜਿਹੜੇ ਸਾਡੇ ਮੈਂਬਰ ਅੰਦਰ ਇਸ ਘਰ ਦੇ ਵਿੱਚ ਆਪ ਕਰਦੇ ਨੇ ਉਹ ਆਪਣਾ ਜਲਦੀ ਜਿਹੜਾ ਜੀਵਨ ਆ ਉਹਨੂੰ ਸਵਰਗ ਬਣਾ ਸਕਣ, ਜਲਦੀ ਠੀਕ ਹੋ ਸਕਣ। ਸਾਰੇ ਭੈਣ ਭਰਾ ਅਰਦਾਸ ਬੇਨਤੀ ਜ਼ਰੂਰ ਕਰਦੇ ਰਹੋ। ਸਾਡਾ ਮਕਸਦ ਸੀ ਤੁਹਾਡੇ ਤੱਕ ਸੱਚ ਦਿਖਾਉਣਾ ਵੀ ਤੁਹਾਨੂੰ ਅਸੀਂ ਦਿਖਾ ਸਕੀਏ ਵੀ ਜਿਹੜਾ ਨੁਕਸਾਨ ਆ ਉਹ ਕਿਤੇ ਨਾ ਕਿਤੇ ਕਿਸੇ ਇਨਸਾਨ ਦੀ ਵੀ ਜਾਨ ਲੈ ਸਕਦਾ ਸੀ ਜੀ, ਕਿਉਂਕਿ ਜਿਹੜੇ ਲੋਹੇ ਦੇ ਪਿੱਲਰ ਨੇ ਜੀ, ਲੋਹੇ ਦੀਆਂ ਰਾੜਾਂ ਨੇ, ਜੇਕਰ ਇਹ ਅੰਦਰ ਉਰੇ ਨੌਜਵਾਨ ਆ ਮੰਜੇ ਹੇਠ ਬੈਠੇ ਹੁੰਦੇ ਜਾਂ ਪਏ ਹੁੰਦੇ, ਅੱਜ ਤਾਂ ਸੇਵਾਦਾਰ ਆ ਜਿਹੜਾ ਉਹ ਵੀ ਘਰ ਗਿਆ ਵਾ ਜੀ, ਹੁਣੇ ਉਹਨੂੰ ਘਰ ਛੱਡ ਕੇ ਆਇਆ, ਉਹ ਵੀ ਇੱਥੇ ਬੈਠਾ ਰਹਿੰਦਾ ਜੀ, ਆ ਗੇਟ ਬਣ ਰਹੇ ਨੇ। ਪਰ ਜੇਕਰ ਨੀਚੇ ਕੋਈ ਹੁੰਦਾ ਹੋ ਸਕਦਾ ਨੁਕਸਾਨ ਹੋ ਸਕਦਾ ਸੀ, ਪਰ ਅਸੀਂ ਅਕਾਲ ਪੁਰਖ ਵਾਹਿਗੁਰੂ ਦਾ ਇਹੀ ਮੰਨਦੇ ਹਾਂ ਵੀ ਜੋ ਪਰਮਾਤਮਾ ਕਰਦਾ ਉਹ ਚੰਗਾ ਹੀ ਕਰਦਾ, ਕਿਸੇ ਦਾ ਨੁਕਸਾਨ ਨਹੀਂ ਹੋਇਆ ਜੀ। ਬਾਕੀ ਇਹ ਘਰ ਬਣ ਰਿਹਾ, ਤੁਸੀਂ ਸਾਡੇ ਤੱਕ ਇੱਕ ਵਾਰੀ ਵਿਜ਼ਿਟ ਜ਼ਰੂਰ ਕਰ, ਸਾਰੇ ਭੈਣ ਭਰਾ ਵਿਜ਼ਿਟ ਜ਼ਰੂਰ ਕਰਿਆ ਕਰੋ ਤਾਂ ਜੋ ਜਿਹੜਾ ਇਹ ਘਰ ਆ ਜਲਦੀ ਬਣ ਸਕੇ। ਅਸੀਂ ਆਪਣੀ ਜਾਂਚ ਦਾ ਬਹੁਤ ਵਧੀਆ ਬਣਾਇਆ ਸੀ ਜੀ, ਬਸ ਸਿਰਫ ਉੱਪਰ ਰਦੇ ਲੱਗਣੇ ਬਾਕੀ ਸੀ, ਕੱਲ੍ਹ ਕੱਲ੍ਹ ਦਾ ਕੰਮ ਸੀ ਤਾਂ ਮੁੜ ਕੇ ਇਹ ਸ਼ੈੱਡ ਨੂੰ ਕੋਈ ਵੀ ਹਵਾ ਨਹੀਂ ਪੱਟ ਪਾਉਂਦੀ, ਪਰ ਸਾਨੂੰ ਇਹ ਨਹੀਂ ਪਤਾ ਸੀ ਵੀ ਅੱਜ ਇੱਕੋ ਲੱਖ 'ਤੇ ਕੁਛ ਹੋ ਜੂਗਾ ਹੈ ਨਾ ਜੀ। ਚਲੋ ਗੁਰੂ ਸਾਹਿਬ ਅੱਗੇ ਅਰਦਾਸ ਬੇਨਤੀ ਕਰਦੇ ਹਾਂ ਵੀ ਸੱਚਾ ਪਾਤਸ਼ਾਹ ਤੇਰਾ ਬਹੁਤ ਧੰਨਵਾਦ ਆ ਵੀ ਕਿਸੇ ਦਾ ਨੁਕਸਾਨ ਨਹੀਂ ਹੋਇਆ। ਬਾਕੀ ਸਾਰੇ ਭੈਣ ਭਰਾ ਅਰਦਾਸ ਬੇਨਤੀ ਕਰਿਓ, ਫੋਨ ਸਾਡਾ ਗਿੱਲਾ ਹੋ ਰਿਹਾ ਜੀ, ਅਸੀਂ ਅੰਦਰੋਂ ਤੁਹਾਨੂੰ ਪਰਿਵਾਰਕ ਮੈਂਬਰ ਦਿਖਾ ਦਿੰਦੇ ਹਾਂ। ਵਾਹਿਗੁਰੂ ਵਾਹਿਗੁਰੂ ਸੱਚਾ ਪਾਤਸ਼ਾਹ। ਲਓ ਜੀ ਇਹ ਵੀ ਸ਼ੈੱਡ ਨੇ ਜੀ, ਵੈਸੇ ਉੱਪਰ ਪਏ ਵੇ ਪਰ ਇਹ ਬਹੁਤ ਜ਼ਿਆਦਾ ਵਧੀਆ ਪਏ ਵੇ ਨੇ, ਇਹਨਾਂ ਨੂੰ ਕੋਈ ਹਵਾ ਨਹੀਂ ਚੱਕ ਸਕਦੀ ਕਿਉਂਕਿ ਸਾਰੇ ਪਾਸਿਓਂ ਰਦੇ ਲੱਗੇ ਵੇ ਨੇ, ਬਹੁਤ ਵਧੀਆ ਬਣੇ ਵੇ ਨੇ। ਸਾਰੇ ਭੈਣ ਭਰਾ ਆਪਣਾ ਆਪਣਾ ਜੀਵਨ ਕੱਟ ਰਹੇ ਨੇ। ਇਹ ਬਾਪੂ ਜੀਤ ਸਿੰਘ ਹੈ, ਰਾਜੂ ਆ ਜੀ, ਜਿਹਨਾਂ ਨੂੰ ਇੱਕ ਅਸੀਂ ਬਾੜੇ ਦੇ ਵਿੱਚੋਂ ਛੁਡਵਾਇਆ ਸੀ ਮੱਝਾਂ ਦਿਆਂ 'ਚੋਂ ਪਿੰਡ ਬੱਸੀ ਗੁੱਜਰਾਂ ਤੋਂ। ਇੱਦਾਂ ਹੀ ਅਸੀਂ ਜਿਹੜੀਆਂ ਸਾਡੀਆਂ ਲੋੜਾਂ ਹੁੰਦੀਆਂ ਨੇ ਜੀ, ਹੁਣ ਸਾਰੇ ਭੈਣ ਭਰਾ ਵੀਡੀਓ ਦੇਖ ਰਹੇ ਨੇ, ਇਹ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ। ਅਸੀਂ ਜਿਹੜੀਆਂ ਸਾਡੀਆਂ ਲੋੜਾਂ ਹੁੰਦੀਆਂ ਨੇ ਉਹ ਇੱਥੇ ਅਸੀਂ ਲਿਸਟ ਬਣਾ ਕੇ ਲਾ ਦਿੰਦੇ ਹਾਂ ਜੀ, ਸਾਰੇ ਭੈਣ ਭਰਾ ਸਾਨੂੰ ਆਪ ਇਹ ਸੇਵਾ ਸਾਡੇ ਤੱਕ ਪਹੁੰਚਦੀ ਕਰ ਦਿੰਦੇ ਨੇ। ਜਿੱਦਾਂ ਸਾਨੂੰ ਰਾਸ਼ਨ ਦੀ ਲਿਸਟ ਲਾਈ ਵੀ ਆ ਅਤੇ ਮੈਡੀਕਲ ਦੀ ਜਿਹੜੀ ਸਾਨੂੰ ਚੀਜ਼ਾਂ ਦੀ ਲੋੜ ਆ ਉਹ 15-20 ਹਜ਼ਾਰ ਦਾ ਸਮਾਨ ਆ ਉਹ ਵੀ ਅਸੀਂ ਲਿਸਟ ਲਾਈ ਵੀ ਆ। ਅੱਗੇ ਅਸੀਂ ਬਿਲਡਿੰਗ ਲਈ ਜਿਵੇਂ 4,000 ਸਕੇਅਰ ਫੁੱਟ ਲੋਕ ਟੈਲ ਅਤੇ ਇੱਟਾਂ ਬਜਰੀ ਸਮਿੰਟ ਲੋਹੇ ਦੀ ਵੱਡੀ ਜਿਹੜੀ ਘੋੜੀ ਹੁੰਦੀ ਆ 120 ਫੁੱਟ ਮੁਰਗਾ ਜਾਲੀ ਸੰਸਥਾ ਲਈ ਮੇਨ ਗੇਟ ਇਹ ਅਸੀਂ ਇੱਥੇ ਲਿਸਟਾਂ ਲਾ ਦਿੰਦੇ ਹੁੰਦੇ ਹਾਂ ਜੀ। ਇੱਦਾਂ ਹੀ ਅਸੀਂ ਇਹ ਜ਼ਰੂਰੀ ਸਮਾਨ ਆ ਜਿਹੜਾ ਵੀ ਜਿੱਦਾਂ ਟੀ ਸ਼ਰਟਾਂ ਲੋਅਰ ਪਲਾਸਟਿਕ ਦੀਆਂ ਕੁਰਸੀਆਂ ਜੋ ਜੋ ਸਾਨੂੰ ਚਾਹੀਦਾ ਜੀ ਉਹ ਸਾਰਾ ਅਸੀਂ ਇਸ ਲਿਸਟ ਦੇ ਵਿੱਚ ਲਾ ਦਈਦਾ ਅਤੇ ਭੈਣ ਭਰਾ ਸਾਨੂੰ ਆਪ ਆ ਕੇ ਇਹ ਸੇਵਾ ਪਹੁੰਚਦੀ ਕਰ ਦਿੰਦੇ ਨੇ ਜੀ। ਇੱਦਾਂ ਹੀ ਇਹ ਵੀਰ ਅਲੀ ਬੁੱਲਾ ਜੀ ਜਿਹੜਾ ਅਸੀਂ ਬਟਾਲੇ ਤੋਂ ਲਿਆਂਦਾ ਸੀ, ਇਸ ਵੀਰ ਦੇ ਵੀ ਹੱਥ ਦੇ ਵਿੱਚ ਕੀੜੇ ਸੀ। ਇੱਦਾਂ ਹੀ ਇਹ ਬਾਪੂ ਜੀ ਦੇ ਪੂਰੀ ਲੱਤ ਦੇ ਵਿੱਚ ਕੀੜੇ ਸੀ। ਇੱਦਾਂ ਹੀ ਮਦਨ ਲਾਲ ਦੇ ਪੂਰੇ ਪੈਰ ਦੇ ਵਿੱਚ ਕੀੜੇ ਸੀ। ਇੱਦਾਂ ਹੀ ਗੁਰਮੀਤ ਸੁੱਤਾ ਪਿਆ ਜੀ। ਇਹ ਸੋਨੀ ਸਾਰੇ ਵੀਰ ਦੇਖਣਾ ਚਾਹੁੰਦੇ ਹੋਣਗੇ ਸੋਨੀ ਨੂੰ ਵੀ। ਸੋਨੀ ਠੀਕ ਆ, ਸੌਂ ਗਿਆ? ਆਪਣਾ ਸ਼ੈੱਡ ਉੜ ਗਿਆ ਸੋਨੀ ਯਾਰਾ? ਹਾਂ ਯਾਰਾ, ਹਵਾ ਨਾਲ ਸ਼ੈੱਡ ਉੜ ਗਿਆ ਵੀਰੇ, ਆ ਬਿੰਟੂ ਕੇ ਖੇਤ 'ਚ ਵੱਗ ਗਿਆ, ਬੜਾ ਨੁਕਸਾਨ ਹੋਇਆ ਯਾਰ, ਸਾਰਾ ਉੜ ਗਿਆ, ਤਾਂ ਹੀ ਤਾਂ ਹੁਣ ਆਪਾਂ ਵੀਡੀਓ ਬਣਾ ਰਹੇ ਹਾਂ। ਹਾਂ ਸੋਨੀ ਨੁਕਸਾਨ ਹੋਣੋਂ ਬਚ ਗਿਆ, ਦੇਖ ਲਾ ਵੀਰੇ ਆਪਣਾ, ਹੈ ਨਾ?
ਜੇ ਆਪਾਂ ਥੱਲੇ ਬੈਠੇ ਹੁੰਦੇ ਦੇਖ ਲਾ ਸੱਟ ਵੱਜਣੀ ਸੀ ਹੈ ਨਾ, ਤੈਨੂੰ ਪਤਾ ਲੱਗ ਗਿਆ ਸੈੱਡ ਦਾ ਕਿ ਪਤਾ ਨਹੀਂ ਲੱਗਿਆ? ਅੱਛਾ ਬਾਜੀ ਇਹ ਕਿਹੜਾ ਪਿਆ ਵੀਰੇ? ਦੇਖਾਂ ਦਿਖਾਈ ਵੀਰੇ ਪੰਡਿਤ। ਅੱਛਾ ਇਹ ਜਿਹੜਾ ਜੀ ਅਸੀਂ ਕੱਲ੍ਹ ਮੋਗੇ ਤੋਂ ਲੈ ਕੇ ਆਏ, ਇਹਨਾਂ ਦੇ ਕੇਸ ਬਹੁਤ ਜ਼ਿਆਦਾ ਖਰਾਬ ਸੀ ਪਰ ਉਹ ਕਿਸੇ ਕਾਰਨ ਕਰਕੇ ਸਾਨੂੰ ਕੱਟਣੇ ਪਏ ਜੀ। ਇਹ ਡਿੰਪਲ ਆ ਜੀ ਜਿਹੜਾ ਅਸੀਂ ਅਟਾਰੀ ਬਾਰਡਰ ਤੋਂ ਲੈ ਕੇ ਆਉਂਦਾ ਸੀ, ਇਹਦੇ ਵੀ ਜਿਹੜਾ ਪੈਰ ਦੇ ਵਿੱਚ ਕੀੜੇ ਪਏ ਹੋਏ ਸੀਗੇ। ਬਸ ਸ਼ੁਕਰਾਨਾ ਉਸ ਅਕਾਲ ਪੁਰਖ ਵਾਹਿਗੁਰੂ ਦਾ। ਇਹ ਚਰਨਜੀਤ ਹੋਣੀ ਪਏ ਨੇ ਜੀ, ਇਹ ਚਰਨਜੀਤ ਜਿਹੜਾ ਸਾਂਦਾ ਮੌਜਾ ਪਿੰਡ ਤੋਂ ਲੈ ਕੇ ਆਉਂਦਾ ਵੀਰ, ਉੱਧਰ ਨਾਲ ਸੰਜੇ ਪਿਆ ਜੀ। ਬਾਕੀ ਇਹ ਸਾਡਾ ਘਰ ਆ ਜੀ, ਸਾਰੇ ਦੇ ਉੱਪਰ ਹਜੇ ਜਿਹੜਾ ਸ਼ੈੱਡ ਹੀ ਪਿਆ ਵਾ, ਪਰ ਇਹ ਉੱਡ ਨਹੀਂ ਸਕਦਾ, ਇੰਨਾ ਸੌਖਾ ਇਹਨੂੰ ਹਵਾ ਨਹੀਂ ਉਡਾ ਸਕਦੀ। ਉਹ ਸਿਰਫ ਇਹ ਸੀਗਾ ਵੀ ਕੰਮ ਚੱਲ ਰਿਹਾ ਸੀਗਾ ਜੀ, ਕੰਮ। ਡਿੰਪਲ ਗੇਟ ਖੋਲੋ, ਕੰਮ ਚੱਲਣ ਕਰਕੇ ਆ ਗੇਟ ਖੋਲੋ। ਇਹ ਸੰਸਥਾ ਦਾ ਲੰਬੜਦਾਰ ਆ ਜੀ ਡਿੰਪਲ ਕੁਮਾਰ, ਤੁਹਾਨੂੰ ਦੁਬਾਰਾ ਅਸੀਂ ਸ਼ੈੱਡ ਦਿਖਾਉਂਦੇ ਹਾਂ। ਸੰਸਥਾ ਦੇ ਵਿੱਚ ਨਾ ਜੀ ਮਿਸਤਰੀ ਸਾਰੇ ਭੈਣ ਭਰਾ ਸੋਚਦੇ ਹੋਣਗੇ ਵੀ ਸ਼ੈੱਡ ਕਿੱਦਾਂ ਉੜ ਗਿਆ। ਖੋਲ੍ਹਦੇ ਗੇਟ ਵੀਰੇ, ਵੀ ਉਹ ਮਿਸਤਰੀ ਲੱਗੇ ਹੋਏ ਸੀ ਨਾ ਜੀ, ਤਾਂ ਕਰਕੇ ਉਹ ਅੱਜ ਵਿਚਾਲੇ ਰਹਿ ਗਿਆ। ਸਾਨੂੰ ਇਹ ਸੀ ਵੀ ਚੱਲ ਕੱਲ੍ਹ ਨੂੰ ਕੰਪਲੀਟ ਕਰ ਦਾਂਗੇ ਸਾਰਾ ਕੰਮ, ਪਰ ਇੱਕ ਦਿਨ ਦੇ ਨਾਲ ਇੰਨੀ ਜ਼ਿਆਦਾ ਹਵਾ ਆਈ ਅਤੇ ਜਿਹੜਾ ਇਹ ਸ਼ੈੱਡ ਆ 1.5 ਲੱਖ ਰੁਪਈਏ ਦਾ ਚੱਕ ਕੇ ਇੱਕ ਸਾਈਡ 'ਤੇ ਰੱਖਤਾ। ਸਾਰਾ ਕੰਮ ਜ਼ਰੂਰ ਆਜੂਗਾ ਪਰ ਕੁਛ ਜਿਹੜੀਆਂ ਚਾਦਰਾਂ ਨੇ ਉਹ ਟੁੱਟ ਗਈਆਂ, ਜਿਵੇਂ ਫਿਰ ਵੀ 20-30 ਹਜ਼ਾਰ ਦਾ ਕੁਛ ਤਾਂ ਨੁਕਸਾਨ ਹੋਏ ਹੋਏ ਸੀ। ਬੜੀ ਇਹ ਕਹਿ ਸਕਦੇ ਹਾਂ ਬੜੀ ਮਿਹਨਤ ਮੁਸ਼ਕਤ ਤੋਂ ਬਾਅਦ ਇਹ ਚੀਜ਼ਾਂ ਸਾਨੂੰ ਹਾਸਿਲ ਹੁੰਦੀਆਂ ਨੇ, ਪਰ ਕੁਦਰਤ ਆ ਜਿਹੜੀ ਸਾਨੂੰ ਉਹ ਪਤਾ ਨਹੀਂ ਕਿਉਂ ਸਾਡੇ 'ਤੇ ਇੱਦਾਂ ਗੁੱਸਾ ਹੋ ਗਈ। ਅਸੀਂ ਇਹ ਕਹਿ ਸਕਦੇ ਹਾਂ ਵੀ ਕੁਦਰਤ ਨੇ ਸਾਡਾ ਜਿਹੜਾ ਘਰ ਆ ਉਹਨੂੰ ਪੱਟ ਦਿੱਤਾ ਜੀ। ਬਾਕੀ ਇੱਥੇ ਕਿਸੇ ਵਕਤ ਇੱਦਾਂ ਦੀ ਉਹ ਮੋਟਰ ਦਾ ਕੋਠਾ ਹੁੰਦਾ ਸੀਗਾ ਜੀ, ਕਿਸੇ ਨੂੰ ਨਹੀਂ ਪਤਾ ਸੀਗਾ ਵੀ ਇੱਥੇ ਵੀ ਇੱਕ ਸੰਸਥਾ ਬਣ ਜੂਗੀ। ਸਾਨੂੰ ਖੁਦ ਨਹੀਂ ਪਤਾ ਸੀ ਵੀ ਇੱਥੇ ਵੀ ਇੱਕ ਘਰ ਬਣ ਜੂਗਾ, ਕਿਉਂਕਿ ਜੇਕਰ ਜਿਹੜਾ ਇਹ ਮੋਟਰ ਦਾ ਕੋਠਾ ਸੀਗਾ ਜੀ ਉਹ ਇਹ ਮੋਟਰ ਦਾ ਕੋਠਾ ਸੀ। ਸਾਡਾ ਸੰਗਤ ਨੂੰ ਦਿਖਾਉਣਾ ਫਰਜ਼ ਤਾਂ ਬਣਦਾ ਵੀ ਸੰਗਤ ਨੂੰ ਪਤਾ ਲੱਗ ਸਕੇ ਅਸੀਂ ਕਿਹੜੇ ਹਾਲਾਤਾਂ ਦੇ ਵਿੱਚੋਂ ਅੱਗੇ ਵੱਧ ਰਹੇ ਹਾਂ ਜੀ। ਉਸ ਤੋਂ ਬਾਅਦ ਸਾਨੂੰ ਤੱਕ ਗਿਆਨ ਨਹੀਂ ਸੀਗਾ ਵੀ ਇੱਥੇ ਵੀ ਘਰ ਬਣ ਜੂਗਾ, ਪਰ ਅਕਾਲ ਪੁਰਖ ਵਾਹਿਗੁਰੂ ਦੀ ਜਿਹੜੀ ਰਜ਼ਾ ਸੀ ਜਿਹੜੀ ਮੌਜ ਸੀ ਉਹ ਇਹ ਸੀਗੀ ਜੀ ਵੀ ਉਹਨੇ ਆਪਾਂ ਨੂੰ ਇਹ ਸੇਵਾ ਲਾਉਣੀ ਸੀਗੀ ਜੀ। ਉਸ ਅਕਾਲ ਪੁਰਖ ਵਾਹਿਗੁਰੂ ਨੇ ਇਹ ਘਰ ਦੀ ਸਥਾਪਨਾ ਕਰਨੀ ਸੀ ਜੀ, ਜਿੱਦਾਂ ਸੋਨੀ ਵਰਗੇ ਭਰਾਵਾਂ ਨੂੰ, ਪੰਡਿਤ ਵਰਗੇ, ਚਰਨਜੀਤ ਵਰਗੇ, ਗੁਰਮੀਤ ਵਰਗੇ ਭਰਾਵਾਂ ਨੂੰ ਜਿਹੜਾ ਜੀਵਨ ਇੱਥੇ ਵਧੀਆ ਮਿਲਣਾ ਸੀ ਉਹ ਤਾਂ ਹੀ ਮਿਲਣਾ ਸੀ ਜੇ ਅਕਾਲ ਪੁਰਖ ਵਾਹਿਗੁਰੂ ਦੀ। ਇਹ ਗੁਰਮੀਤ ਆ ਜੀ ਜਿਹੜਾ ਰੋਡੇ ਪਿੰਡ ਤੋਂ ਲੈ ਕੇ ਆਉਂਦਾ ਸੀ, ਸੰਤ ਜਰਨੈਲ ਸਿੰਘ ਭਿੰਡਰਾਲਾ ਦੇ ਪਿੰਡੋਂ। ਕਿਉਂਕਿ ਅੱਜ ਤੋਂ 2-4 ਸਾਲ ਪਹਿਲਾਂ ਕਿਸੇ ਨੂੰ ਨਹੀਂ ਪਤਾ ਸੀਗਾ ਵੀ ਜਿਹੜਾ ਇੱਥੇ ਜੰਗਲ ਹੁੰਦਾ ਸੀ ਉਹ ਜੰਗਲ ਦੇ ਵਿੱਚ ਵੀ ਕਿਸੇ ਵਕਤ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਦੇ ਨਾਲ ਵੀ ਇਹ ਸੇਵਾ ਚੱਲੂਗੀ, ਨਹੀਂ ਪਤਾ ਸੀ। ਪਰ ਅੱਜ ਸਾਨੂੰ ਪਤਾ ਵੀ ਜਿਹੜੀ ਇਹ ਸੇਵਾ ਉਹ ਜੁਗੋ ਜੁਗ ਰਹਿਣੀ ਆ। ਕਿਉਂ? ਕਿਉਂਕਿ ਸਾਡੇ ਮਨ ਦੇ ਵਿੱਚ ਸੱਚਾਈ ਆ, ਅਸੀਂ ਸੱਚਾਈ ਲੈ ਕੇ ਚੱਲੇ ਵੇ ਹਾਂ ਵੀਰੇ। ਇੱਕ ਜਣਾ ਹੋਰ ਹੈ ਹਰਿੰਦਰ, ਲੈ ਫੜੋ ਮੜ ਜਾ ਮੇਰੇ ਕਿ ਨਹੀਂ ਫੜੋ ਕੈਮਰਾ, ਲੈ ਵੀਰੇ ਹਰਿੰਦਰ। ਅੱਛਾ ਕੱਟ ਦੇ ਮੜ ਜਾ, ਇੱਕ ਮਿੰਟ ਜੀ, ਸਾਰੇ ਭੈਣ ਭਰਾ ਜੁੜੇ ਰਹੋ, ਕੱਟੇ ਦੇ ਵੀਰੇ। ਮੈਂ ਫੜ ਵੀਰੇ ਕੈਮਰਾ ਮੜ ਜਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜਿੱਦਾਂ ਤੁਸੀਂ ਸਾਰੀ ਵੀਡੀਓ ਨੂੰ ਦੇਖਿਆ ਜੀ, ਜਿਹੜਾ ਮੀਂਹ ਆ, ਮੀਂਹ ਦੇ ਕਾਰਨ, ਹਵਾ ਦੇ ਕਾਰਨ ਜਿਹੜਾ ਸ਼ੈੱਡ ਆ ਉਹ ਸਾਰਾ ਪੱਟ ਕੇ ਪਿੱਛੇ ਖੇਤਾਂ ਦੇ ਵਿੱਚ ਚਲਿਆ ਗਿਆ, ਪਰ ਅਸੀਂ ਇਹ ਕਹਾਂਗੇ ਕੁਦਰਤ ਦਾ ਭਾਣਾ ਵੀ ਕੋਈ ਨੁਕਸਾਨ ਨਹੀਂ ਹੋਇਆ ਜੀ। ਉਸ ਤੋਂ ਬਾਅਦ ਸਾਡੀ ਬੇਨਤੀ ਆ ਸਾਰੇ ਭੈਣ ਭਰਾਵਾਂ ਅੱਗੇ, ਜਿੱਦਾਂ ਤੁਹਾਨੂੰ ਪਤਾ ਸਾਨੂੰ ਕੈਸ਼ ਦੇ ਵਿੱਚ ਮਾਇਆ ਨਾ ਤੁਸੀਂ ਭੇਜਿਆ ਕਰੋ, ਸਾਡੇ ਲਈ ਤੁਸੀਂ ਇੱਕ ਦਵਾਵਾਂ ਕਰਿਆ ਕਰੋ ਅਤੇ ਸਾਡੇ ਕੋਲ ਆਪ ਆ ਕੇ ਸਾਨੂੰ ਜਿਹੜੀਆਂ ਚੀਜ਼ਾਂ ਦਵਾਉਣ ਦੀ ਕੋਸ਼ਿਸ਼ ਕਰੋ। ਸਾਰੇ ਭੈਣ ਭਰਾ ਪੁੱਛਦੇ ਨੇ ਵੀ ਤੁਹਾਨੂੰ ਸੇਵਾ, ਅਸੀਂ ਪੈਸੇ ਭੇਜ ਦਿੰਦੇ ਹਾਂ। ਸਾਡੀ ਬੇਨਤੀ ਹੈ ਅਸੀਂ ਪੈਸੇ ਵੀ ਕੰਟਰੀ ਕਰਦੇ ਹਾਂ ਜਿਹੜੀਆਂ ਸਾਡੀਆਂ ਲੋੜਾਂ ਨੇ, ਪਰ ਕਿਤੇ ਨਾ ਕਿਤੇ ਸਾਨੂੰ ਚੀਜ਼ਾਂ ਪ੍ਰੋਵਾਈਡ ਕਰਾਈਆਂ ਜਾਣ ਤਾਂ ਜੋ ਅਸੀਂ ਘਰ ਜਲਦੀ ਬਣਾ ਕੇ ਹੋਰ ਜਿਹੜੇ ਇੱਦਾਂ ਦੇ ਇਨਸਾਨ ਨੇ ਉਹਨਾਂ ਨੂੰ ਜੀਵਨ ਦੇ ਸਕੀਏ। ਸਾਨੂੰ ਜਿੱਦਾਂ ਅਸੀਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਅਸੀਂ ਕੰਧ ਦੇ ਉੱਪਰ ਲਿਸਟਾਂ ਲਾ ਦਿੰਦੇ ਹਾਂ ਜੋ ਸਾਨੂੰ ਸਮਾਨ ਦੀ ਲੋੜ ਹੁੰਦੀ ਆ, ਉੱਦਾਂ ਹੀ ਭੈਣ ਭਰਾ ਸਾਨੂੰ ਇਹ ਜਿਹੜੀਆਂ ਚੀਜ਼ਾਂ ਨੇ ਉਹ ਆ ਕੇ ਦਬਾ ਜਾਂਦੇ ਨੇ। ਇਹ ਸ਼ੈੱਡ ਤੁਹਾਨੂੰ ਤਾਂ ਦਿਖਾਇਆ ਜੀ ਕਿਉਂਕਿ ਸਾਰੀ ਸੰਗਤ ਨੂੰ ਪਤਾ ਹੋਣਾ ਚਾਹੀਦਾ ਸਾਡੇ 'ਤੇ ਕੀ ਭੀੜ ਪਈ ਆ, ਕਿਹੜੀ ਕਿਹੜੇ ਸਮੇਂ ਦੇ ਵਿੱਚ ਅਸੀਂ ਜਿਹੜਾ ਆਪਣਾ ਜੀਵਨ ਆ ਉਹ ਬਤੀਤ ਕਰ ਰਹੇ ਹਾਂ। ਕਿਹੜੇ ਬਾਪੂ ਜੀ, ਹਾਂਜੀ, ਤੁਹਾਨੂੰ ਲੱਗ ਗਿਆ ਪਤਾ ਸ਼ੈੱਡ ਵਾਲਾ? ਹਾਂ ਹਾਂ, ਖਰਚਾ ਕਿੰਨਾ ਕੋਇਆ ਸੀ ਜੀ? ਜ਼ਿਆਦਾ ਖਰਚਾ ਹੋਇਆ ਸੀ ਜੀ। ਅੱਛਾ ਜੀ, ਚਲੋ ਬਚਾਓ ਹੋ ਗਿਆ ਮਹਾਰਾਜ ਦੀ ਕਿਰਪਾ ਨਾਲ, ਸੱਟ ਨਹੀਂ ਵੱਜੀ ਕਿਸੇ ਦੇ। ਜੇ ਕਿਤੇ ਥੱਲੇ ਥੁੱਲੇ ਬੈਠੇ ਹੁੰਦੇ ਹੈਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ। ਚਲੋ ਬਿਲਕੁਲ ਜੀ, ਬਿਲਕੁਲ ਐਂ ਸੀ। ਚਲੋ ਬਾਕੀ ਸਾਡੇ ਕੋਲ ਸ਼ਬਦ ਘੱਟ ਨੇ ਇਹੋ ਜਿਹੇ ਮੌਕੇ 'ਤੇ, ਅਸੀਂ ਸਿਰਫ ਤੁਹਾਨੂੰ ਦਿਖਾਉਣਾ ਚਾਹੁੰਦੇ ਸੀ ਸੱਚਾਈ, ਤੁਹਾਨੂੰ ਸਿਰਫ ਸੱਚਾਈ ਦਿਖਾਉਣਾ ਚਾਹੁੰਦੇ ਸੀ। ਬਾਕੀ ਇਹ ਸੰਸਥਾ ਨੇ ਕਾਫੀ ਅੱਗੇ ਤੱਕ ਬਣਨਾ ਜੀ,
ਜਿੱਦਾਂ ਸਾਨੂੰ ਹੁਣ ਅੱਗੇ ਜਿਹੜੀਆਂ ਸਾਡੀਆਂ ਲੋੜਾਂ ਨੇ ਉਹ ਬਹੁਤ ਵੱਡੇ ਪੱਧਰ ਦੀਆਂ ਲੋੜਾਂ ਨੇ, ਉਹ ਬਹੁਤ ਸਮੇਂ 'ਚ ਪੂਰੀਆਂ ਹੁੰਦੀਆਂ। ਸਾਰੇ ਭੈਣ ਭਰਾ ਰਲ ਮਿਲ ਕੇ ਥੋੜ੍ਹਾ ਥੋੜ੍ਹਾ ਸੰਬੰਧ ਕੱਢ ਕੇ ਸਾਡੇ ਕੋਲ ਤੁਸੀਂ ਦੋਸਤ ਮਿੱਤਰ ਰਿਸ਼ਤੇਦਾਰ ਕਿਸੇ ਨੂੰ ਭੇਜੋ ਜਿਹੜੇ ਸਾਨੂੰ ਜਿਹੜੀਆਂ ਚੀਜ਼ਾਂ ਉਹ ਦਵਾ ਪਾਉਣ ਤਾਂ ਜੋ ਅਸੀਂ ਘਰ ਨੂੰ ਅੱਗੇ ਬਣਾ ਸਕੀਏ। ਜਿੱਦਾਂ ਕੱਲ੍ਹ ਵੀਰ ਹੋਣੇ ਦੋ ਵੀਰਾਂ ਨੇ ਰਲ ਕੇ ਸਾਨੂੰ ਵਾਟਰ ਕੂਲਰ 'ਤੇ ਇੱਕ ਫਿਲਟਰ ਪਾਣੀ ਵਾਲਾ ਦਵਾਇਆ ਇੱਥੇ ਲਾਉਣ ਲਈ, ਉੱਦਾਂ ਸਾਨੂੰ ਚੀਜ਼ਾਂ ਦਵਾਈਆਂ ਜਾਣ। ਸਾਡੀ ਇਹ ਬੇਨਤੀ ਆ, ਜਿਹੜੀ ਲੋੜ ਮੁਤਾਬਕ ਸਾਨੂੰ ਮਾਇਆ ਦੀ ਲੋੜ ਪੈਂਦੀ ਆ ਉਹ ਵੀ ਅਸੀਂ ਲੋੜ ਮੁਤਾਬਕ ਕੰਟਰੀ ਕਰ ਲੈਂਦੇ ਹਾਂ। ਸਾਨੂੰ ਉਨੇ 'ਚ ਅਸੀਂ ਖੁਸ਼ ਹਾਂ, ਉਨੇ 'ਚ ਅਸੀਂ ਸਾਰਾ ਕੰਮ ਸਾਰ ਲੈਂਦੇ ਹਾਂ। ਅੱਗੇ ਸਾਡੀ ਬੇਨਤੀ ਹੈ ਸਾਰੇ ਭੈਣ ਭਰਾ ਸਾਡੀ ਇੱਦਾਂ ਸਹਿਯੋਗ ਦੇਣ, ਸਾਨੂੰ ਲੋਕ ਟਾਇਲ ਦੀ ਲੋੜ ਆ, 1.5 ਲੱਖ ਰੁਪਏ ਦੇ ਕਰੀਬ ਲੋਕ ਟਾਇਲ ਚਾਹੀਦੀ ਆ। ਅੱਗੇ ਸਾਨੂੰ ਗੇਟ ਚਾਹੀਦਾ, ਪਹਿਲਾਂ ਸਿੰਘ ਜੀ ਇੱਕ ਮਿੰਟ, ਅੱਗੇ ਸਾਨੂੰ ਗੇਟ ਚਾਹੀਦਾ ਲੋਹੇ ਦਾ, ਕੰਧਾਂ ਕਵਰ ਕਰਨੀਆਂ ਨੇ, ਇਹ ਸ਼ੈੱਡ ਨੂੰ ਦੁਬਾਰਾ ਪਾਉਣਾ ਤਾਂ ਜੋ ਅੱਗੇ ਹੋਰ ਅਸੀਂ ਇਨਸਾਨ ਇੱਦਾਂ ਦੇ ਲਿਆ ਕੇ ਰੱਖ ਸਕੀਏ। ਅੱਗੇ ਵਿਹੜੇ ਦੇ ਵਿੱਚ ਬੂਟੇ ਲਾਉਣੇ ਨੇ ਜੀ, ਅੱਗੇ ਹੋਰ ਸਾਨੂੰ ਬਹੁਤ ਲੋੜ ਆ ਜੀ, ਕਿਉਂਕਿ ਇਹ ਘਰ ਆ ਜਿਹੜਾ ਇੱਕ ਕੌਲੀ ਗਲਾਸਾਂ ਤੋਂ ਚੱਲਿਆ ਵਾ, ਇੱਕ ਮੋਟਰ ਦੇ ਕੋਠੇ ਤੋਂ ਚੱਲਿਆ ਵਾ ਘਰ ਆ ਜੀ। ਅੱਗੇ ਬਹੁਤ ਲੋੜਾਂ ਨੇ ਸਾਡੀਆਂ, ਸਾਨੂੰ ਉਰੇ ਆਉਣ ਜਾਣ ਨੂੰ, ਬਾਜ਼ਾਰ ਤੋਂ ਸਮਾਨ ਲਿਆਉਣ ਨੂੰ ਐਕਟੀਵਾ ਚਾਹੀਦੀ ਆ, ਕੋਈ ਮੋਟਰਸਾਈਕਲ ਪੁਰਾਣਾ ਦੇ ਸਕਦਾ, ਇਹ ਸਾਡੀਆਂ ਲੋੜਾਂ ਸਾਰੀ ਸੰਗਤ ਪੂਰੀਆਂ ਕਰੂਗੀ, ਕਿਉਂਕਿ ਅਸੀਂ ਸੰਗਤ 'ਤੇ ਸਾਡਾ ਜ਼ੋਰ ਆ, ਸੰਗਤ 'ਤੇ ਸਾਡੀ ਬਾਂਹ ਫੜੂਗੀ, ਕਿਉਂਕਿ ਸੰਗਤ 'ਚ ਇੱਕ ਰੱਬ ਵਾਸਦਾ। ਬਾਕੀ ਸਾਡਾ ਸੱਚਾਈ ਦਿਖਾਉਣਾ ਤੁਹਾਨੂੰ ਮਕਸਦ ਸੀਗਾ। ਇੱਕ ਅਸੀਂ ਤੁਹਾਨੂੰ ਸਪੈਸ਼ਲ ਗੱਲ ਦੱਸਣਾ ਚਾਹੁੰਦੇ ਹਾਂ, ਅਸੀਂ ਥੋੜ੍ਹੇ ਦਿਨ ਪਹਿਲਾਂ ਕਿਹੜਾ ਛੱਪਰ ਹੁੰਦਾ ਅਸੀਂ ਉਹ ਵੀ ਪਾਉਣ ਦੀ ਕੋਸ਼ਿਸ਼ ਕੀਤੀ ਸੀ ਇਸ ਘਰ ਦੇ ਉੱਪਰ। ਉਹ ਛੱਪਰ ਜਦੋਂ ਪਾਉਣ ਲੱਗੇ ਸੀ ਸਾਰੇ ਥੰਬਲੇ ਡਿੱਗੇ ਸੀਗੇ ਜੀ, ਇਹ ਸਾਰੇ ਨੌਜਵਾਨ ਗਵਾਹ ਨੇ, ਉਹ ਸਾਡੇ ਕੋਲ ਵੀਡੀਓ ਵੀ ਹੈਗੀ, ਉਹ ਥੰਬਲੇ ਉੱਪਰ ਡਿੱਗੇ ਸੀ ਤਾਂ ਉਸੇ ਜਗ੍ਹਾ 'ਤੇ ਜਦੋਂ ਅਸੀਂ ਸ਼ੈੱਡ ਪਾਇਆ ਤਾਂ ਅੱਜ ਸ਼ੈੱਡ ਉੱਡ ਗਿਆ। ਪਤਾ ਨਹੀਂ ਕਿਉਂ ਭਗਵਾਨ ਨੇ ਨਹੀਂ ਇਹ ਚੀਜ਼ ਨੂੰ ਕਹਿ ਸਕਦੇ ਹਾਂ, ਨਹੀਂ ਪਾਉਣ ਦੇ ਰਿਹਾ ਭਗਵਾਨ, ਰੱਬ ਜਾਣੇ ਕੁਦਰਤ ਕਿਉਂ ਇੱਦਾਂ ਕਰ ਰਹੀ ਹੈ ਸਾਡੇ ਨਾਲ। ਤੁਹਾਨੂੰ ਅਸੀਂ ਥੰਬਲੇ ਵੀ ਦਿਖਾਉਂਦੇ ਹਾਂ ਜੀ, ਲਿਆਓ ਤੁਹਾਨੂੰ ਅਸੀਂ ਥੰਬਲੇ ਦਿਖਾਉਂਦੇ ਹਾਂ ਵੀ ਜਿਹੜੀ ਜਗ੍ਹਾ ਦੇ ਉੱਪਰ ਥੰਬਲੇ ਟੁੱਟ ਗਏ ਸੀਗੇ, ਕਿਉਂਕਿ ਅਸੀਂ ਆ ਫੜੋ ਹੁਣ ਮੀਂਹ ਹਟ ਗਿਆ, ਲਿਆ ਮੈਨੂੰ ਦੋ ਵੀਰੇ ਲੈਟ, ਹੁਣ ਸੰਗਤ ਨੂੰ ਦਿਖਾਉਂਦੇ ਹਾਂ ਸਹੀ ਤਰੀਕੇ ਨਾਲ। ਮੈਂ ਫੜੀ ਇੱਕ ਮਿੰਟ ਵੀਰੇ, ਇਹ ਜਿਹੜਾ ਨਾ ਜੀ ਸ਼ੈੱਡ ਪਿਆ, ਸਾਰੇ ਭੈਣ ਭਰਾ ਹੁਣ ਵੀਡੀਓ ਦੇਖ ਰਹੇ ਨੇ, ਇਹ ਜਿਹੜਾ ਛੱਪਰ ਆ ਨਾ ਜੀ, ਇਹ ਅਸੀਂ ਵੱਡਾ ਛੱਪਰ ਬਣਾਇਆ ਸੀ। ਇਹ ਪਤਾ ਕਿਉਂ ਬਣਾਇਆ ਸੀ ਜੀ? ਇਹ ਤਾਂ ਬਣਾਇਆ ਸੀ ਵੀ ਜਿਹੜਾ ਇਹਦੇ ਮੂਹਰੇ ਉਰੇ ਛੱਪਰ ਪਾ ਸਕੀਏ, ਉਰੇ ਛੱਪਰ ਨਾਲ ਤਾਂ ਕਿ ਜਿਹੜੀ ਪੜਦਾਏ ਆ ਜਾਂ ਗਰਮੀ ਆ ਉਹ ਸਾਨੂੰ ਜਿਹੜੀਆਂ ਚਾਦਰਾਂ ਨੇ ਘੱਟ ਤੱਪਣ ਉਹ, ਪਰ ਅਸੀਂ ਤਾਂ ਬਣਾਇਆ ਸੀ। ਪਰ ਸਾਨੂੰ ਸੰਗਤ ਅੱਗੇ ਅਸੀਂ ਬੇਨਤੀ ਕੀਤੀ ਵੀ ਜਦੋਂ ਅਸੀਂ ਪਾਉਣ ਲੱਗੇ ਸੀ ਆਹ ਜਿਹੜਾ ਥੰਮਲਾ ਜੀ, ਆਹ ਥੰਮਲਾ ਟੁੱਟ ਕੇ ਡਿੱਗਿਆ ਸੀਗਾ, ਉੱਪਰ ਸਾਡੇ ਪਿੰਡ ਤੋਂ ਮੁੰਡੇ ਆਏ ਹੋਏ ਸੀ ਉਰੇ, ਉਹ ਥੰਮਲੇ ਹਿੱਲ ਗਏ ਸੀਗੇ ਜੀ। ਤਾਂ ਉਸ ਤੋਂ ਬਾਅਦ ਅਸੀਂ ਕੀ ਕੀਤਾ ਵੀ ਕਿਸੇ ਦਾ ਨੁਕਸਾਨ ਨਾ ਹੋਵੇ ਵੀ ਆਪਾਂ ਸ਼ੈੱਡੇ ਪਾਵਾਂਗੇ। ਅੱਜ ਮਿਸਤਰੀ ਉੱਪਰ ਚਾਦਰਾਂ ਰੱਖ ਕੇ ਨਟ ਕੱਸ ਗਿਆ ਸੀਗਾ ਜੀ, ਉੱਪਰੋਂ ਸਿਰਫ ਰਦੇ ਲਾਉਣੇ ਬਾਕੀ ਸੀ। ਸਵੇਰੇ ਮਿਸਤਰੀ ਨੇ ਆਉਣਾ ਸੀ, ਉਹਨੇ ਰਦੇ ਲਾਉਣੇ ਸੀ ਅਤੇ ਉਦੋਂ ਪਹਿਲਾਂ ਹਵਾ ਦੇ ਜਿਹੜੀ ਬੁੱਲਾ ਆਇਆ, ਮੀਂਹ ਆਇਆ, ਉਹਨੇ ਜਿਹੜਾ ਸਾਰਾ ਸ਼ੈੱਡ ਆ ਹੁਣ ਮੀਂਹ ਹਟ ਗਿਆ ਜੀ, ਅਸੀਂ ਸਾਰੇ ਭੈਣ ਭਰਾਵਾਂ ਨੂੰ ਦਿਖਾਉਂਦੇ ਹਾਂ, ਉਹ ਸਾਰੇ ਨੂੰ ਚੱਕ ਕੇ ਖੇਤਾਂ 'ਚ ਮਾਰੇ। ਹਰਿੰਦਰ ਜਨਰੇਟਰ ਦੇ ਉੱਪਰ ਕੱਪੜਾ ਬੰਨੋ ਵੀਰੇ, ਅਸੀਂ ਉਹ ਅੱਗੇ ਵੀ ਦੇਖੋ ਰੱਖੇ ਹੋਏ ਨੇ ਜੀ, ਜਿਹੜੇ ਉਹ ਹੁੰਦੇ ਨੇ ਬਾਂਸ, ਤਾਂ ਜੋ ਅਸੀਂ ਜਿਹੜੀ ਆਹ ਘਰ ਆ ਝੌਂਪੜੀ ਜੀ ਬਣਾ ਲਾਂਗੇ ਜੀ। ਅਤੇ ਅੱਗੇ ਗੱਡੀ ਦੀਆਂ ਲਾਈਟਾਂ ਬੰਦ ਕਰ ਦਿਓ, ਮੇਰੇ ਕੋਲੋਂ ਚਾਬੀ ਲੈ ਕੇ ਬੈਂਟਰੀ ਨਾਲ ਲੋ ਜੇ। ਹੁਣ ਤੁਸੀਂ ਦੇਖ ਸਕਦੇ ਹੋ ਪਹਿਲਾਂ ਮੀਂਹ ਪੈਂਦਾ ਸੀ ਜੀ, ਇਹ ਜਿਹੜਾ ਸ਼ੈੱਡ ਆ ਇਸ ਛੱਤ ਦੇ ਉੱਪਰੋਂ ਸਾਰਾ ਥੱਲੇ ਆਇਆ ਜੀ। ਹੁਣ ਸਾਡੇ ਤੋਂ ਵਾਰੀ ਵਾਰੀ ਉਹੀ ਸ਼ਬਦ ਬੋਲੇ ਜਾਂਦੇ ਨੇ, ਸਾਰੇ ਭੈਣ ਭਰਾ ਸਾਡੀਆਂ ਭਾਵਨਾਵਾਂ ਨੂੰ ਵੀ ਸਮਝਣ, ਕਿਉਂਕਿ ਜਦੋਂ ਇੱਦਾਂ ਦਾ ਨੁਕਸਾਨ ਹੁੰਦਾ ਤਾਂ ਕਈ ਵਾਰੀ ਸ਼ਬਦ ਨਹੀਂ ਵੀ ਜੁੜਦੇ ਇਨਸਾਨ ਕੋਲ। ਹੁਣ ਸਾਡੀ ਗੁਜ਼ਾਰਿਸ਼ ਭੈਣ ਭਾਈਆਂ ਅੱਗੇ ਇਹੀ ਆ ਵੀ ਪਟਿਆਲੇ ਤੋਂ ਭਾਦਸੋਂ ਰੋਡ ਦੇ ਉੱਪਰ ਲਚਕਾਣੀ ਪਿੰਡ ਦੇ ਵਿੱਚ ਬਿਲਕੁਲ ਰੋਡ ਦੇ ਉੱਪਰ ਲਾਅ ਯੂਨੀਵਰਸਿਟੀ ਆ ਜੀ, ਲਾਅ ਯੂਨੀਵਰਸਿਟੀ ਤੋਂ ਥੋੜ੍ਹਾ ਤੱਕ ਅੱਗੇ ਇੱਕ ਪੈਟਰੋਲ ਪੰਪ ਆਉਂਦਾ, ਉਸ ਪੈਟਰੋਲ ਪੰਪ ਦੇ ਬਿਲਕੁਲ ਸਾਹਮਣੇ ਸੰਸਥਾ ਬਣ ਰਹੀ ਆ। ਸਾਡੀ ਬੇਨਤੀ ਆ ਤੁਸੀਂ ਕਿਸੇ ਵੀ ਭੈਣ ਭਰਾ ਨੂੰ ਸਾਡੇ ਕੋਲ ਭੇਜੋ, ਸਾਡੇ ਕੋਲ ਆ ਕੇ ਸਾਨੂੰ ਉਹ ਪੁੱਛਣ ਵੀ ਤੁਹਾਡੀਆਂ ਕੀ ਲੋੜਾਂ ਨੇ ਅਤੇ ਅਸੀਂ ਉਹ ਲੋੜਾਂ ਦੱਸਾਂਗੇ, ਸਾਡੀਆਂ ਉਹ ਚੀਜ਼ਾਂ ਸੰਗਤ ਪੂਰੀਆਂ ਕਰਕੇ ਦੇਵੇ। ਸਭ ਤੋਂ ਬੈਸਟ ਤਰੀਕਾ ਇਹੀ ਆ ਜੀ। ਸਾਰੇ ਭੈਣ ਭਰਾ ਸਾਨੂੰ ਕਹਿ ਦਿੰਦੇ ਨੇ ਵੀ ਤੁਸੀਂ ਤੁਹਾਡਾ ਅਕਾਊਂਟ ਨੰਬਰ ਦੇ ਦਿਓ, ਅਸੀਂ ਤਾਂ ਤੁਹਾਡੇ ਖਾਤੇ 'ਚ ਮਾਇਆ ਪਾ ਦਾਂਗੇ, ਪਰ ਅਸੀਂ ਆ ਨਹੀਂ ਸਕਦੇ। ਪਰ ਸਾਡੀ ਸੰਗਤ ਅੱਗੇ ਬੇਨਤੀ ਆ, ਅਸੀਂ ਲੋੜ ਮੁਤਾਬਕ ਕੰਟਰੀ ਵੀ ਕਰਦੇ ਹਾਂ, ਕਿਉਂਕਿ ਸਾਡੇ ਸੰਸਥਾ ਦੇ ਵਿੱਚ ਖਰਚਾ ਬਹੁਤ ਜ਼ਿਆਦਾ, 1.5 ਲੱਖ ਰੁਪਇਆ ਹੁਣ ਵੀ ਪਰ ਮੰਥ ਦਾ ਖਰਚਾ। ਸਾਡੀ ਬੇਨਤੀ ਆ ਸਾਨੂੰ 95% ਸੰਗਤ ਚੀਜ਼ਾਂ ਹੀ ਦਵਾਉਂਦੀ ਆ। ਸਾਡੀ ਬੇਨਤੀ ਆ ਚਾਹੇ ਤੁਸੀਂ 15 ਦਿਨ ਖੜ੍ਹ ਕੇ ਚੀਜ਼ ਦਵਾ ਦਿਆ ਕਰੋ, ਪਰ ਕਿਸੇ ਭੈਣ ਭਰਾ ਨੂੰ ਦੋਸਤ ਮਿੱਤਰ ਨੂੰ ਭੇਜ ਕੇ ਆਪ ਚੀਜ਼ ਦਵਾਇਆ ਕਰੋ ਸਾਨੂੰ ਜੀ, ਸਾਡੀ ਇਹ ਬੇਨਤੀ ਆ। ਬਹੁਤ ਧੰਨਵਾਦ ਆ ਸਾਰੀ ਭੈਣ ਭਰਾਵਾਂ ਸੰਗਤ ਦਾ ਜਿਨ੍ਹਾਂ ਨੇ ਅੱਜ ਐਡੇ ਵੱਡੇ ਪੱਧਰ 'ਤੇ ਆ ਕੇ ਸਾਡੀ ਮਦਦ ਕਰੀ ਆ ਜੀ। ਬਾਕੀ ਇਹ ਅਸੀਂ ਤੁਹਾਨੂੰ ਤਾਂ ਦਿਖਾ ਰਹੇ ਸੀ। ਹਰਿੰਦਰ ਜਦੋਂ ਉੜੀ ਆ ਵੀਰੇ ਕਿੰਨਾ ਖੜਕਾ ਹੋਇਆ ਸੀ? ਅੱਛਾ ਅੱਛਾ, ਇਹ ਵੀਰ ਨਾ ਜੀ ਮਿਸਤਰੀ ਆ ਜੀ ਸਤਨਾਮ ਸਿੰਘ, ਇਹ ਵੀਰ ਕੋਲ ਬੇਟੀ ਹੋਈ ਆ ਜੀ। ਜੇਕਰ ਇਹ ਉੱਥੇ ਨਾ ਜਾਂਦੇ
ਤਾਂ ਹੋ ਸਕਦਾ ਉੱਥੇ ਰਦੇ ਸੀ ਲਾ ਦਾਂਦੇ ਇਹਨਾਂ ਦੀ ਵੀ ਮਜਬੂਰੀ ਸੀ। ਸੱਤੂ ਕਿੱਥੇ ਗਏ ਵੀ ਤੁਸੀਂ? ਨਾ ਨਾ ਬਿਲਕੁਲ, ਇਹ ਵੀਰ ਦੇ ਨਾ ਘਰ ਹੈ ਨਾ ਗੁੜੀਆ ਹੋਈ ਆ ਜੀ, ਉਹ ਕਿਤੇ ਪੰਜੀਰੀ ਜਿਹੜੀ ਦੇਣ ਜਾਂਦੇ ਆ ਸ਼ਗਨ, ਉਹਦੇ ਕਰਕੇ ਇਹਨੂੰ ਜਾਣਾ ਪੈ ਗਿਆ ਨੌਜਵਾਨ ਨੂੰ, ਅਤੇ ਜਿਹੜੇ ਰਦੇ ਸੀਗੇ ਉਹ ਲਾਉਣੇ ਰਹਿ ਗਏ ਜੀ। ਜੇਕਰ ਇਹ ਚਲੋ ਖੁਸ਼ੀ ਦਾ ਟਾਈਮ ਸੀ ਹੈ ਨਾ, ਇਹ ਕਹਿ ਸਕਦੇ ਹਾਂ ਨੁਕਸਾਨ ਤਾਂ ਜਿਹੜਾ ਹੋਣਾ ਉਹਨੂੰ ਕੌਣ ਹੋਣੀ ਨੂੰ ਕੌਣ ਟਾਲ ਸਕਦਾ, ਪਰ ਚਲੋ ਗੁਰੂ ਸਾਹਿਬ ਕਿਰਪਾ ਕਰਨਗੇ ਅਸੀਂ ਇਹ ਸਮਾਨ ਨੂੰ ਸਾਰਿਆਂ ਨੂੰ ਹੁਣ ਇਕੱਠਾ ਕਰਕੇ ਇੱਕ ਸਾਈਡ 'ਤੇ ਰੱਖਦੇ ਹਾਂ ਤਾਂ ਜੋ ਕੋਈ ਨੁਕਸਾਨ ਨਾ ਹੋਵੇ ਜੀ। ਠੀਕ ਹੈ ਜੀ, ਹੱਸਦੇ ਵੱਸਦੇ ਰਹੋ ਜੀ। ਸਾਡਾ ਨੰਬਰ ਅਸੀਂ ਦੁਬਾਰਾ ਬੋਲਦਾ ਨੇ ਇੱਕ ਵਾਰੀ, 7300000085 9599993। ਬਹੁਤ ਬਹੁਤ ਧੰਨਵਾਦ ਜੀ, ਹੱਸਦੇ ਵੱਸਦੇ ਰਹੋ ਜੀ। ਇਹ ਜਿਹੜੀਆਂ ਫਸਲਾਂ ਪੱਕੀਆਂ ਨੇ ਜੀ, ਸੱਚੇ ਪਾਤਸ਼ਾਹ ਵਾਹਿਗੁਰੂ ਮੀਂਹ ਤਾਂ ਬਚਾਓ ਰੱਖੇ, ਕਿਸੇ ਦੀ ਵੀ ਫਸਲ ਨਾ ਖਰਾਬ ਹੋਵੇ, ਫਸਲ ਨੂੰ ਅੱਗ ਨਾ ਲੱਗੇ, ਕਿਉਂਕਿ ਆਪਾਂ ਫਸਲਾਂ ਕਰਕੇ ਹੀ ਅੱਜ ਦਿੱਲੀ ਦੇ ਵਿੱਚ ਐਡਾ ਬੜਾ ਕਿਸਾਨੀ ਦਾ ਜਿਹੜਾ ਘੋਲ ਲੜ ਰਹੇ ਹਾਂ, ਉਹ ਇਹਨਾਂ ਫਸਲਾਂ ਕਰਕੇ ਹੀ ਲੜ ਰਹੇ ਹਾਂ। ਅਕਾਲ ਪੁਰਖ ਵਾਹਿਗੁਰੂ, ਕਿਸੇ ਦੀ ਵੀ ਫਸਲ ਦਾ ਕੋਈ ਨੁਕਸਾਨ ਨਾ ਹੋਵੇ, ਗੁਰੂ ਸਾਹਿਬ ਕਿਰਪਾ ਕਰਨ, ਸਭ ਦੀ ਜਿਹੜੀ ਫਸਲ ਆ ਉਹ ਜਲਦੀ ਕੱਟ ਕੇ ਜਲਦੀ ਜਿਹੜੇ ਚਾਰ ਪੈਸੇ ਨੇ ਹਰੇਕ ਬੰਦੇ ਦੇ ਘਰ ਤੱਕ ਸਹੀ ਸਲਾਮਤ ਪਹੁੰਚ ਸਕਣ ਜੀ। ਧੰਨਵਾਦ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੜ੍ਹੀ ਵੀਰੇ।